Dear Mama, thank you for sharing all your smile, hugs and words of encouragement which pulled me up. A tag, pillar of strength, a shoulder is always a stable for you which pulled me up and always be there for me. So thank you for always being there for me. Nobody can replace you. Love you, Mama. Happy Mother's Day. Thank you, Mama, for all the sacrifices you have did for me. You're the cause of my euphoria. Thank you for being a pillar of strength in my life. Thank you, Mama, for everything. Love you. Happy Mother's Day. ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਜਸਨੂ ਸ਼ਰਮਾ, ਕਲਾਸ 10ਵੀਂ ਦਾ ਵਿਦਿਆਰਥੀ ਹਾਂ। ਅੱਜ ਮੈਂ ਆਪਣੇ ਮਾਤਾ ਜੀ ਨੂੰ ਧੰਨਵਾਦ ਕਰਨਾ ਚਾਹੁੰਦਾ ਹਾਂ, ਜਿਨ੍ਹਾਂ ਨੇ ਮੈਨੂੰ ਪਾਲ ਪੋਸ ਕੇ ਵੱਡਾ ਕੀਤਾ ਅਤੇ ਇੱਥੋਂ ਤੱਕ ਪਹੁੰਚਾਇਆ। ਮੈਂ ਐਪਲ ਸਕੂਲ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਹਾਂ, ਜਿਨ੍ਹਾਂ ਨੇ ਮੈਨੂੰ ਇਸ ਮੇਰੇ ਮਦਰ ਨੂੰ ਮੈਸੇਜ ਪਹੁੰਚਾਉਣ ਦਾ ਇੱਕ ਮੌਕਾ ਦਿੱਤਾ, ਕਿਉਂਕਿ ਮੈਂ ਅੱਜ ਆਪਣੇ ਮਦਰ ਨੂੰ ਪਹਿਲੀ ਵਾਰ ਥੈਂਕ ਯੂ ਕਹਿਣ ਦਾ ਮੌਕਾ ਮਿਲਿਆ ਹੈ। ਥੈਂਕ ਯੂ ਮੰਮਾ, ਤੁਸੀਂ ਮੈਨੂੰ ਇੰਨੇ ਸੈਕਰੀਫਾਈਸਿਸ ਕੀਤੇ ਮੇਰੇ ਲਈ ਅਤੇ ਮੈਨੂੰ ਇੰਨੀ ਕਾਇੰਡਨੈਸ ਸ਼ੋਅ ਕੀਤੀ ਅਤੇ ਅਫੈਕਸ਼ਨ। ਹੈਪੀ ਮਦਰਸ ਡੇ ਮੰਮਾ, ਐਂਡ ਥੈਂਕਸ ਅ ਲੋਟ। ਮੇਰੀ ਪਿਆਰੀ ਮਾਂ, ਮੈਂ ਤੁਹਾਨੂੰ ਬਹੁਤ ਪਿਆਰ ਕਰਦਾ ਹਾਂ। ਤੁਸੀਂ ਮੇਰੇ ਲਈ ਬਹੁਤ ਹੀ ਸਾਰੇ ਤਿਆਗ ਕੀਤੇ। ਤੁਸੀਂ ਮੈਨੂੰ ਆਪਣਾ ਹਰ ਉਹ ਖੁਸ਼ੀ ਦਿੱਤੀ ਜਿਹੜੀ ਮੈਂ ਚਾਹੁੰਦਾ ਸਾਂ। ਤੁਸੀਂ ਮੇਰੇ ਹਰ ਉਸ ਮੁਸੀਬਤ ਵੇਲੇ ਖੜ੍ਹੇ ਜਿੱਥੇ ਮੈਨੂੰ ਤੁਹਾਡੀ ਲੋੜ ਸੀ। ਤੁਸੀਂ ਮੇਰੇ ਲਈ ਇੱਕ ਸਕੂਲ ਦੀ ਤਰ੍ਹਾਂ ਹੋ, ਜਿਨ੍ਹਾਂ ਨੇ ਮੈਨੂੰ ਰਹਿਣ ਸਹਿਣ ਅਤੇ ਬੋਲਣ ਦਾ ਤਰੀਕਾ ਸਿਖਾਇਆ। ਤੁਸੀਂ ਦੁਨੀਆ 'ਤੇ ਗੁਰੂ ਦੀ ਤਰ੍ਹਾਂ ਹੋ। ਰੱਬ ਹਰ ਜਗ੍ਹਾ 'ਤੇ ਨਹੀਂ ਹੁੰਦਾ, ਇਸ ਲਈ ਰੱਬ ਨੇ ਤੁਹਾਨੂੰ ਬਣਾਇਆ ਹੈ। ਮੇਰਾ ਨਾਮ ਕਰਨ ਪ੍ਰਤਾਪ, ਮੈਂ 10ਵੀਂ ਜਮਾਤ ਵਿੱਚ ਪੜ੍ਹਦਾ ਹਾਂ। ਮੈਂ ਮਾਤਾ ਜੀ ਨੂੰ ਬਹੁਤ ਬਹੁਤ ਧੰਨਵਾਦ ਕਰਦਾ। ਮੈਨੂੰ ਮਾਤਾ ਜੀ ਨੇ ਜਨਮਦਿਨ ਦਿੱਤਾ। ਮੈਂ ਮਾਤਾ ਜੀ ਨੂੰ ਬਹੁਤ ਪਿਆਰ ਕਰਦਾ ਹਾਂ। ਧੰਨਵਾਦ। ਹੈਪੀ ਮਦਰ ਡੇ। ਮਾਈ ਨੇਮ ਇਜ਼ ਸਹਿਬਜੀਤ ਸਿੰਘ ਫਰੋਮ ਕਲਾਸ 10th A। ਆਈ ਐਮ ਹੇਅਰ ਟੂ ਰੀਪ੍ਰਜ਼ੈਂਟ ਫਿਊ ਲਾਈਨਸ ਔਨ ਮਾਈ ਮਦਰ। ਮਾਈ ਮਦਰ ਲਵਸ ਕੁਕਿੰਗ ਐਂਡ ਮੇਡ ਡਿਲੀਸ਼ੀਅਸ ਫੂਡ ਫਾਰ ਆਲ ਆਫ ਅਸ। ਮਾਈ ਮਦਰਸ ਗਾਈਡ ਮੀ ਐਂਡ ਪੁਆਇੰਟ ਆਊਟ ਮਾਈ ਮਿਸਟੇਕਸ ਐਂਡ ਟੋਲਡ ਮੀ ਹਾਊ ਆਈ ਕੈਨ ਰੈਕਟੀਫਾਈ ਦੈਮ। ਮਾਈ ਮਦਰ ਇਜ਼ ਅ ਲਾਈਕ ਫਰੈਂਡ ਫਾਰ ਮੀ। ਆਈ ਕੈਨ ਸ਼ੇਅਰ ਐਵਰੀ ਸੀਕਰੇਟਸ ਆਫ ਮਾਈ ਲਾਈਫ ਟੂ ਮਾਈ ਮਦਰਸ ਐਂਡ ਆਈ ਲਵ ਯੂ ਮੋਮ। ਆਈ ਵੰਸ ਅਗੇਨ ਆਈ ਸੇ ਯੂ ਟੂ ਹੈਪੀ ਮਦਰਸ ਡੇ।